ਹੈਲੋ ਜੀ ਸਤਿ ਸ਼੍ਰੀ ਅਕਾਲ ਵੈਲਕਮ ਬੈਕ ਟੂ ਆਰ ਚੈਨਲ ਤੇ ਹੋਪ ਕਰਦੇ ਤੁਸੀਂ ਜਿੱਥੇ ਜਿੱਥੇ ਹੋਗੇ ਵਧੀਆ ਹੋਗੇ ਚੜ੍ਹਦੀ ਕਲਾ ਵਿੱਚ ਹੋਗੇ ਤਾਂ ਅੱਜ ਅਸੀਂ ਹਾਜ਼ਰਾਂ ਤੁਹਾਡੇ ਸਮੇਂ ਤੁਹਾਡੀ ਰਕਮਾਨੀ ਕਿਤੇ ਵੀਲਸ ਨਾਲ ਅੱਜ ਦੀ ਵੀਡੀਓ ਹੋਣ ਵਾਲੀ ਹੈ ਬਹੁਤ ਖਾਸ ਔਰ ਅੱਜ ਦੀ ਵੀਡੀਓ ਜੀ ਫਿਰ ਦੁਬਾਰਾ ਤੋਂ ਗੁਸਤਾਖੀਆਂ ਬਾਈ ਹਰੂਨ ਰਫੀਕ ਜੀ ਔਰ ਇਹ ਇਹਨਾਂ ਦੇ ਸੀਜ਼ਨ 1 ਦਾ ਪਾਰਟ 4 ਆ ਦੇਖਦੇ ਆ ਤੁਹਾਡੇ ਨਾਲ ਹੀ ਕਿਉਂਕਿ ਪਹਿਲੇ ਜਿਹੜੇ ਇਹਦੇ 3 ਪਾਰਟ ਆ ਅਸੀਂ ਕੀਤੇ ਹੋਇਆ ਤੁਸੀਂ ਸਾਡੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਜਾ ਕੇ ਤੁਸੀਂ ਉਹ ਵੀਡੀਓ ਦਾ ਲਿੰਕ ਜਿਹੜਾ ਉਹ ਓਪਨ ਕਰਕੇ ਤੁਸੀਂ ਦੇਖ ਸਕਦੇ ਹੋ ਇਹਦੇ ਸਾਡੇ ਚੈਨਲ ਦੇ ਉੱਪਰ ਵੀ ਜਿਹੜੀਆਂ ਉਹ ਵੀਡੀਓਜ਼ ਆ ਤੇ ਇਹਦਾ ਵੀ ਮੇ ਵੀ ਸ਼ਾਇਦ ਸਾਨੂੰ 2 ਪਾਰਟ ਕਰਨੇ ਪੈਣ ਕਿਉਂਕਿ ਵੀਡੀਓ ਥੋੜੀ ਜਿਹੀ ਲੰਬੀ ਆ ਸੋ ਕਰਦੇ ਵੀਡੀਓ ਸਟਾਰਟ ਅਗਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਕਰਕੇ ਦਿਓ ਸਬਸਕ੍ਰਾਈਬ ਬਹੁਤੇ ਗੱਲ ਨਾ ਕਰ ਦਿਓ ਸ਼ੁਰੂ ਕਰਦੇ ਆਪਾਂ ਵੀਡੀਓ ਅਸਲਾਮ ਅਲੈਕੁਮ ਨਾਜ਼ਰੀਨ ਮੈਂ ਹੂੰ ਹਾਰੂਨ ਰਫੀਕ ਨਾਜ਼ਰੀਨ ਇੱਕ ਸ਼ੇਅਰ ਹੈ मुझे तुमसे मोहब्बत हो गई है ये दुनिया खूबसूरत हो गई है खुदा से रोज तुमको मांगता हूँ मेरी चाहत इबादत हो गई गुजरांवाला के एक नौजवान ने बशीर बद्र साहब के इस शेर को सच कर दिखाया जी कमल खबर है कि गुजरांवाला का नौजवान कई सालों से जो शादी का वजीफा पढ़ रहा था वो सऊदी अरेबिया का कौमी तराना निकला ये अंधी तकलीद ये तवहमात ये सब चीज़ें न सिर्फ हमारे माशरे का अलमिया है बल्कि दुनिया के तमाम माशरों का ये अलमिया है और हम चाहते हैं कि हमें जल्दी से हासिल होने वाली कामयाबी मिल जाए हम लोगों को जो ईमान बिल गैब है उसकी बजाय भागना पड़ता है दुनियावी चीज़ों के पीछे जिसकी वजह से हम ठोकरें भी खाते हैं अंधी तकलीद सिर्फ तरक्की पजीर मुल्कों में ही नहीं बहुत ज़्यादा तरक्की याफ्ता मुल्कों में भी अंधी तकलीद है इसका एक बहुत बड़ा वाकया है 1970 में अमरीका के शहर में एक सेल्फ प्रोक्लेम प्रॉफिट ने अपने 900 से ज़्यादा मुरीदों को जहर दे दिया था और वो तमाम लोग मर गए थे ये बात करने का हमारा मकसद हरगिज़ ये नहीं है कि किसी बुज़ुर्ग किसी खुदा के वली किसी नेक आदमी की तस्दीक करना नाउज़ुबिल्ला हम ऐसा सोच भी नहीं सकते हम उन लोगों की बात कर रहे हैं जो ढोंग रचा रहे हैं जो ढकोसला कर रहे हैं जो लोगों को लूट रहे हैं जो खुदा का सच्चा वली होता है उसको किसी चीज़ का लालच नहीं होता और ऐसे लोग तो ढेरों पैसे मांगते हैं लेकिन सर लोग तो खुद जाते हैं इनके पास जी हाँ वो लोग खुद जाते हैं ये देखो ये दो जाहिल बैठे हैं ये गए हैं ਸਾਡੇ ਨਾਲ ਹੋਇਆ ਭਾਈ ਜੀ ਇਹਨੇ ਬਾਬੇ ਹੁਣ ਸਾਨੂੰ ਦਿੱਤਾ ਹੈ ਲਿਖ ਕੇ ਮੈਂ ਪੜਦਾ ਰਿਹਾ ਗੱਲ ਪਤਾ ਕਿ ਰੱਖੀ ਹੈਗੀ ਇਹ ਬੱਚੇ ਦੀ ਕਿਹੜਾ ਖਿਆਸ਼ ਹੀ ਕੀਤੀ ਕਿ ਉਸ ਘਰ ਇਹ ਕਿਹੜਾ ਸ਼ਾਦੀ ਹੋ ਜੇ ਸਹੀ ਮੈਂ ਨਹੀਂ ਜਾਂਦਾ ਸੀ ਕਿਉਂਕਿ ਮੈਂ ਕਿਹੜਾ ਪਹਿਲੇ ਕੀਤੀ ਹੈ ਲਵ ਮੈਰਿਜ ਅੱਜ ਤੋਰੀ ਕਿਹੜਾ ਛਿੱਤਰ ਖਾਂਦੇ ਨੰਗ ਗਈ ਲਵ ਮੈਰਿਜ ਇੱਕ ਐਸੀ ਚੀਜ਼ ਹੈਗੀ ਸਾਡੇ ਬਾਲਾ ਸਾਹਿਬ ਦੇ ਏਡੇ ਏਡੇ ਵਾਲ ਸਾਡੇ ਲਵ ਮੈਰਿਜ ਬੇੜਾ ਕਰ ਕੋਈ ਮੈਂ ਤੇ ਆਪਣੇ ਆਪ ਦੇ ਨਾਂ ਦਾ ਭੇਜਣਾ ਕੀਤੀ ਵੀ ਲਵ ਮੈਰਿਜ ਦੇ ਰਿਜ਼ਲਟ ਵੇਖੋ अच्छा तुम लोग हो जिन्होंने इनको मंत्र दिए इन लोगों से तुमने लिया यार वजीफा मुंडे नु कहता लिख के देता कि अरबी दे विच के जी है पढ़ना है ओ बाहर पढ़ दे रहा है ओ एंड दे पता लगा जी ये दे सऊदी अरब दा खेरा कौमी तराना जब मैं पढ़या तो सारे उठ के खलो गए मैं कह खरे गल पक्की हो गई अरे कौमी तराना है लाखा पुत्र ओए मेरे को पैसे बड़े खादे इन्होंने कितने पैसे लिए इन्होंने तुमसे काम सुका मरूम साहब मेरे को 3 लाख रुपया खा गए 3 लाख तरकीबन जड़ा 3 लाख खादा बाबा जी बड़े पहुंचे नहीं बाबा जी बड़े पहुंचे नहीं बाबा जी बड़े पहुंचे नहीं और क्या पहुंचे हुए तुम्हारे बाबा जी ऐसे नहीं पहुंचे बाबा कह रहा शक्लों के मनहूस लग रहा तो तुम्हें शक्ल से अगर मनहूस लग रहा था क्यों गए उसके पास वजीफा लेने मैं कदो गया जरा दिमाग केरा खराब तो नहीं ए केरा मुंडा जी है तू हां बाबा सड़ना कीता धोखा मैं और तानू छितर मारा ही मारा ए होर होर धोखे करनगे ना लेना बिठाया कि पढ़े लिखे बंदा नहीं नहीं जी मैं तो इनको पकड़वाऊंगा इंशाल्लाह आप बेफिक्र रहे पकड़वाओगे जी जी बिल्कुल ये अब दानिश साहब के हाथ आ गए हैं अब ये बच के नहीं जा सकते मैं तो ऐसी आधी रात कब्रिस्तान जाओ चैनल मूह करके दुआ करो तुमने इसको 3 लाख रुपया दिया क्योंकि इनको दे आओ ए चोरी करता रहे मेरे कपड़े जो पैसे कर दे रहे मां दे संदूक जो करे पैसे कड्डे ने पर हुण साहब जिथे मोहब्बत होवे फिर तुहानू पता मेरे उथे बंदा जान भी दे दिंदा एक हुंदा है मोहब्बत मैनू इश्क होया है इश्क ए मिजाजी की बजाय इश्क ए हकीकी पे शेर ना सुनाई तेरी मेहरबानी तू के तू हौला ना जड़ा ना उस ट्रैक ते करे चल रे
ਤੁਸੀਂ ਇਹ ਵੀ ਕਿਹਾ ਵੀ ਪਿਓ ਸੁੱਤਾ ਹੋਵੇ ਤੇ ਉਹਦੇ ਪਿੰਡੇ ਦੇ ਸਿਗਰਟ ਵਜਾਉਣੇ ਨੇ ਮੈਂ ਬੜੇ ਵਜਾਏ ਨੇ ਅੱਬੇ ਨੇ ਉਹੀ ਨਹੀਂ ਕੀਤੀ ਤੁਸੀਂ ਕਿਉਂ ਇੱਕ ਦਫਾ ਜਦ ਮੇਰੇ ਲੱਗਾ ਮੈਂ ਕੀਤਾ ਨਹੀਂ ਅੱਲਾਹ ਸਰਕਾ ਫਿਲਮ ਦੇ ਵਿੱਚ ਨੀਲੋ ਨੇ ਕੀਤਾ ਹੈ ਅੱਲਾਹ ਰਮਿੰਗ ਕਰੇ ਬਾਲਨ ਸਾਹਿਬ ਨੇ ਕੀਤੀ ਉਦੋਂ ਅਸੀਂ ਕਿਹੜਾ ਛੋਟੇ ਛੋਟੇ ਹੁੰਦੇ ਜਦੋਂ ਨੀਲੋ ਨੀਲੋ ਵੇ ਕੇ ਮੀਰ ਬਣਾਉਂਦੀ ਸੀ ਉਹ ਲੀਲੋ ਨਹੀਂ ਨੀਲੋ ਉਹ ਨੀਲੋ ਯਾਰ ਮੈਂ ਕਿਹਾ ਕਰੈਕਸ਼ਨ ਨਾ ਕਰਾ ਨੀਲੋ ਬੇਗਮ ਕਰੇ ਜਦੋਂ ਹੀਰ ਬਣਾਉਂਦੀ ਸੀ ਉਦੋਂ ਜਾਂਦੇ ਹੁੰਦੇ ਸੀ ਯਕੀਨ ਕਰ ਫਿਲਮਾਂ ਵੇਖਣੀਆਂ ਜਵਾਨੀ ਹੁੰਦੀ ਸੀ ਕੜਾਕੇ ਮਾਰਦੀ ਕਰੇ ਜਵਾਨੀ ਕੜਾਕੇ ਮਾਰਦੀ ਜਵਾਨੀ ਕੌਣ ਸੀ ਯਕੀਨ ਕਰ ਬੋਕਸੀ ਦਾ ਕੁਰਤਾ ਪਾਣਾ ਬੋਕਸੀ ਅਰੇ ਅਰੇ ਕਰੇ ਡੰਡ ਹੁੰਦਾ ਸੀ ਬਾਦ ਵੇਲੇ ਪਸੀਨਾ ਆਣਾ ਬੋਕਸੀ ਦੇ ਕੁਰਤੇ ਨੂੰ ਐਂ ਕਰਨਾ ਤੇ ਪਰ ਅਸਤਗਫਿਰੁੱਲਾ ਕਿਉਂਕਿ ਅੱਬਾ ਜੀ ਦੇ ਪਸੀਨੇ ਚੋਂ ਕੈਮੀਕਲ ਨਿਕਲਦਾ ਹੈ ਔਰ ਫਿਲਮਾਂ ਜਦੋਂ ਵੇਖਣ ਜਾਂਦੇ ਸੀ ਜਵਾਨੀ ਹੋਣੀ ਦੋਸਤਾਂ ਨੇ ਕਰਿਆ ਜਾਣਾ ਟਿਕਟ ਉਦੋਂ ਕਰਿਆ ਮਿਲਦੀ ਨਹੀਂ ਸੀ ਹੁੰਦੀ ਲਾਕਸ਼ਟ ਪਾਇਆ ਸੀ ਲਾਕਸ਼ਟ ਕਿਉਂ ਲਾਕਸ਼ਟ ਨਹੀਂ ਹੁੰਦਾ ਜਾਈ ਖਿੱਚੋ ਪਟਕ ਟਿਕਟ ਕਿਹੜਾ ਕੱਢਣੀ ਅੱਲਾ ਮੇਰਾ ਜਾਣਦਾ ਇੰਝ ਕਰਕੇ ਬੁਕਿੰਗ ਦੇ ਕਿਹੜਾ ਬਾਹ ਪਾਣੀ ਉਹ ਤੇ ਫਸ ਜਾਣੀ ਸਾਰੇ ਲੋਕਾਂ ਫਿਲਮ ਵੇਖ ਕੇ ਨਾ ਜਿਹੜਾ ਆਪਾਂ ਫਸਿਆ ਹੈ ਅਰੇ ਕਿਹੜਾ ਜਾਣ ਇਹ ਗਰਦਨ ਜਿਹੜਾ ਹੁਣ ਤੇ ਕਮਜ਼ੋਰੀ ਹੋ ਗਈ ਨਾ ਭਰਾਪਾ ਗਰਦਨ ਇੰਝ ਕਰਕੇ ਮੁੜਦੀ ਨਹੀਂ ਸੀ ਹੁੰਦੀ ਇਹ ਕੌਣ ਸੀ ਬੜੀ ਬਾਤ ਹੈ ਕਿ ਤੁਹਾਡੀ ਗਰਦਨ ਨਹੀਂ ਮੁੜਦੀ ਇਹ ਖੰਜ਼ੀਰ ਨੂੰ ਕਾਪੀ ਕਰਦਾ ਸੀ ਲਾ ਮੇਰਾ ਜਾਣਦਾ ਹੈ ਜਵਾਨੀ ਹੁੰਦੀ ਸੀ ਅੱਬਾ ਇੱਕ ਵਾਰੀ ਹੋ ਗਿਆ ਕੀ ਬਕਵਾਸ ਕਰ ਰਹੇ ਯਕੀਨ ਕਰੋ ਜਿਸਮ ਦੇ ਵਿੱਚੋਂ ਕਿਹੜਾ ਕੱਚੀ ਮੱਛੀ ਦੀ ਬੋਆ ਨਹੀਂ ਅੱਬਾ ਮੱਛੀ ਮੰਡੀ ਸੌਂਦਾ ਸੀ ਉਹ ਕਿਸ ਕੋ ਕਹਿ ਰਹੇ ਹੋ ਹਟ ਮੇਰੇ ਵੋਕਲ ਨੇ ਬੁਲਾਓ ਆਪਣੇ ਵੋਕਲ ਕੋ ਮੁਝੇ ਮਿਲਾਓ ਨੇ ਆਓ ਆਓ ਆਜਾ ਬਈ ਆਜਾ ਬਈ ਕੌਣ ਸੇ ਮੌਕੇ ਲੈ ਆਜਾ ਆਈ ਹਟ ਹਟ ਉਧਰ ਆ ਗਈ ਉਧਰ ਇਹ ਜੋ ਲੋਟਾ ਇਹਦੇ ਹੱਥ ਵਿੱਚ ਲੋਟਾ ਸੁੱਟ ਗਿਆ ਲੋਟਾ ਸੁੱਟ ਗਿਆ ਬਾਬਾ ਤੈਨੂੰ ਧੋਣ ਆਏ ਨੇ ਬੇਟਾ ਤੂੰ ਮੇਰੇ ਸਾਥ ਚਲੋ ਥਾਣੇ ਵਿੱਚ ਚੱਲ ਕੇ ਇਨਕੇ ਖਿਲਾਫ ਗਵਾਹੀ ਦੋ ਤਾਂ ਕਿ ਇਹ ਅੰਦਰ ਇਸਕੋ ਵੀ ਅੰਦਰ ਕਰਵਾਏ ਆਪ ਕਿਹੜਾ ਕਰ ਲਾਂਗੇ ਕਿੱਸਾ ਕਿਹੜਾ ਸੁਣਾ ਰਿਹਾ ਜਵਾਨੀ ਦਾ ਜੀ ਸੁਣਾਏ ਜੀ ਕਿੱਸਾ ਆਪ ਕੀ ਜਵਾਨੀ ਐ ਤੇ ਹੁਣ ਹੋਏ ਗੰਜੇ ਕਿਹੜਾ ਕੁੰਡਲ ਵਾਲੇ ਵਾਲ ਹੁੰਦੇ ਸੀ ਕਿਹੜਾ ਸਵੇਰੇ ਕਿਹੜਾ ਨਹਾ ਕੇ ਇੰਜ ਕਰਕੇ ਨਿਕਲੇ ਇੰਜ ਕਰਨਾ ਬੇ ਗੋ ਜਾਣੀ ਬਸ ਜੀ ਰਾਬੇ ਲਈ ਓਏ ਅੱਬਾ ਮੇਰੇ ਲਈ ਆਇਆ ਤੂੰ ਆਪਣੇ ਵਾਕਿਆ ਸੁਣਾ ਰਿਹਾ ਕੁਸ਼ਤੀਆਂ ਕਸੀਆਂ ਕਰ ਲੜੀ ਦੀਆਂ ਸੀ ਤੂੰ ਪਹਿਲਵਾਨ ਤੇ ਪਹਿਲਵਾਨ ਨਹੀਂ ਕੀ ਲੇਕਿਨ ਕਾਨੋਂ ਸੇ ਤੋ ਮੁਝੇ ਪਹਿਲਵਾਨ ਨਹੀਂ ਲੱਗ ਰਹੇ ਉਹ ਹਰ ਪਹਿਲਵਾਨ ਦੇ ਕੰਨ ਨਹੀਂ ਇੰਜ ਠਿੱਬੇ ਹੁੰਦੇ ਕਦੀ ਤੁਮਨੇ ਕੋ ਕੁਸ਼ਤੀ ਲੜੀ ਵੀ ਹੈ ਇੱਕੋ ਕੁਸ਼ਤੀ ਕਰ ਲੜੀ ਇੱਕ ਸਿਰਫ ਇੱਕ ਉਹਦੇ ਜੀ ਅੱਬੇ ਨੂੰ ਉਹ ਪਈਆਂ ਕਹਿੰਦਾ ਮੇਰੇ ਪਿਓ ਦੀ ਧੋਵਾ ਜੋ ਤੇਰਾ ਰਾਜੂ ਰੈਕਟ ਦਾ ਨਾਮ ਸੁਣਿਆ ਹਾਂਜੀ ਸੁਣਿਆ ਬੜੇ ਬੜੇ ਭਲਵਾਨਾਂ ਦਾ ਕਿਹੜਾ ਦੰਗਲ ਹੋਏ ਨੇ ਅੱਲਾ ਗਰੀਕੇ ਰਹਿਮਤ ਕਰੇ ਕਿਹੜਾ ਜਾਰਾ ਭਲਵਾਨ ਵਾਹ ਕੀ ਬਾਤ ਕੀ ਬਾਤ ਜਾਰੇ ਭਲਵਾਨਾਂ ਆਪਣੀ ਬੜੀ ਐਸੋਸੀਏਸ਼ਨ ਸੀ ਕੀ ਐਸੋਸੀਏਸ਼ਨ ਦੀ ਤੁਹਾਡੀ ਉਸੇ ਇਕੱਠੇ ਬੈਠਦੇ ਖਰੋਂਦੇ ਨੇ ਮੈਂ ਨਹੀਂ ਮੰਨਦਾ ਜਾਰਾ ਦੇ ਵਾਲਦ ਸਾਹਿਬ ਨੂੰ ਦੇਖਦਾ ਤੇ ਬੈਂਦਾ ਹੀ ਨਹੀਂ ਸੀ ਕਿਉਂ ਪਤਾ ਨਹੀਂ ਕੀ ਗੱਲ ਗਾਮਾ ਪਹਿਲਵਾਨ ਜੀ ਜੀ ਰੁਸਤਮ ਜ਼ਮਾਨ ਕੀ ਬਾਤ ਕੀ ਬਾਤ ਉਹ ਸਹੀ ਪਹਿਲਵਾਨ ਹੋਇਆ ਅਸੀਂ ਤੇ ਉਹਨਾਂ ਦੀ ਇੱਕ ਰਾ ਜੁੱਤੀਆਂ ਅਰਗੇ ਨਹੀਂ ਭਰਜਾਈ ਤੁਹਾਡੀ ਜਿਹਦੇ ਨਾਲ ਸ਼ਾਦੀ ਹੋਈ ਜੀ ਜੀ ਵਾਲਦਾ ਮੇਰੀ ਜੀ ਜੀ ਮੈਂ ਸਮਝ ਰਿਹਾ ਹਾਂ ਬਰੀ ਗਰਮ ਮੁਹੱਬਤ ਕਰ ਹੈ ਅੱਲਾ ਉਹਨਾਂ ਗਰੀਕ ਕੇ ਰਹਿਮਤ ਕਰੇ ਔਤ ਹੋ ਗਈ ਸ਼ਾਦੀ ਸੇ ਪਹਿਲੇ ਮੈਂ ਥੱਲੇ ਆ ਕੇ ਮਰੀ ਆਸੂ ਆਏ ਨੇ ਅੱਲਾ ਜਾਣਦਾ ਬੜੀ ਮੁਹੱਬਤ ਕੀਤੀ ਉਹਦੇ ਨਾਲ ਅੱਛਾ ਅੱਬੇ ਉਹਨਾਂ ਨੇ ਉਸ ਤੋਂ ਬਾਅਦ ਵਿਆਹ ਨਹੀਂ ਕੀਤਾ ਮੈਂ ਨਹੀਂ ਕੀਤਾ ਮੈਂ ਕਿ ਜੇ ਰਿਜ਼ਲਟ ਹੈ ਤੇ ਲਾਣਤ ਹੈ ਅੱਛਾ ਖਾਸਾ ਖੁਸ਼ ਸ਼ਕਲ ਹੈ ਯਾਰ ਤੁਹਾਡਾ ਬੇਟਾ ਇਹ ਖੁਸ਼ ਸ਼ਕਲ ਅੱਲਾ ਤੈਨੂੰ ਵੀ ਦੇ ਵੇਖ ਜਾ ਬਾਬੇ ਪੈਸੇ ਨਿਕਾਲੋ ਇਨਕੇ ਤੁਸੀਂ ਵੀ ਇਹ ਨਾਲ ਦੀ ਗੱਲ ਕਰੋਗੇ ਤੁਮ ਲੋਗੋਂ ਕੋ ਫਰਾਡ ਸੇ ਬੇਵਕੂਫ ਬਣਾਤੇ ਹੋ ਮੈਂ ਇੱਥੇ ਬੈਠਿਆ ਬੈਠਿਆ ਤੇਰੀ ਤੂੜੀ ਬਣਾ ਦੇਵਾਂਗਾ ਆਜ ਕੈਮਰਾਜ਼ ਆਨ ਰਹੇਗੇ ਔਰ ਮੈਂ ਤੁਮੇ ਚੈਲੰਜ ਕਰਦਾ ਹਾਂ ਕੁਝ ਕਰਕੇ ਦਿਖਾਓ ਹਾਰੂਨ ਇਸ ਤਰ੍ਹਾਂ ਕੇ ਜਾਲੀ ਪੀਰ ਤੋਂ ਲੋਗੋਂ ਕੋ ਮਾਰ ਵੀ ਦੇਤੇ ਹੈ ਆਪਕੋ ਯਾਦ ਹੋਗਾ 2017 ਮੇ ਸਰਗੋਦਾ ਕੇ ਏਰੀਆ ਮੇ ਇੱਕ ਪੀਰ ਨੇ ਆਪਣੇ ਮਰੀਦੋਂ ਕੋ ਜ਼ਹਿਰ ਦੇ ਕੇ ਮਾਰ ਦਿਆ ਔਰ ਮਾਰਨੇ ਕੇ ਬਾਅਦ ਉਹਨਾਂ ਨੇ ਉਨਕੋ ਡੰਡੇ ਔਰ ਖੰਜਰੋਂ ਸੇ ਵੀ ਮਾਰਾ ਦੇਖੀ ਕਰੇ ਮੈਂ ਟੀਵੀ ਤੇ ਵੇਖੀ ਖਬਰ ਤੋ ਉਸਕੇ ਬਾਅਦ ਵੀ ਤੁਮੇ ਅਕਲ ਨਹੀਂ ਆਈ ਇਨਕੋ 3 ਲੱਖ ਰੁਪਏ ਦੇ ਦਿਆ ਇਨਕੀ ਸ਼ਕਲੇ ਹੈ 3 ਲੱਖ ਰੁਪਏ ਵਾਲੀ ਉਹ ਪਾਨ ਮੈਂ ਨਹੀਂ ਦਿੱਤਾ ਇਹਨੇ ਦਿੱਤਾ ਸ਼ਾਦੀ ਮੈਂ ਕਰਾਣੀ ਭਾਜੀ ਮੈਂ ਅਗਰ ਤੁਮੇ ਸ਼ਾਦੀ ਦਾ ਇਤਨਾ ਸ਼ੌਕ ਥਾ ਤੋ ਤੁਮ ਇਨਕੋ ਪੈਸੇ ਦੇਣੇ ਕੀ ਬਜਾਏ ਖੁਦਾ ਸੇ ਦੁਆ ਕਰਤੇ ਔਰ ਵਹਾਂ ਆਪਣਾ ਰਿਸ਼ਤਾ ਤਮੀਜ਼ ਸੇ ਲੇਕਰ ਜਾਤੇ ਉਹ ਭਾਜੀ ਗੱਲ ਪਤਾ ਕੀ ਮੈਂ ਕੁੜੀ ਵਾਲਿਆਂ ਦੇ ਘਰ ਵੀ ਜਾਂਦਾ ਰਿਹਾ ਉਹਨਾਂ ਦੀਆਂ ਮਿੰਤਾਂ ਵੀ ਕੀਤੀਆਂ ਨੇ ਉਹਨਾਂ ਕਿਹਾ ਕਿ ਅਸੀਂ ਰਿਸ਼ਤਾ ਨਹੀਂ ਦੇ ਰਹਾ
फिर मेरा दोस्त कहना एक बुजुर्ग है ने इंशाल्लाह ताला तेरा ब्याह होते हो जाएगा जिन्होंने बिरद दिता है मैं पढ़ता रहा है हूँ तो मैं सऊदी वाले बुला रहे हैं भी तेन तराना याद हो गया तेन दे दें इससे कोई फर्क नहीं पड़ता कि तुम कौमी तराना पढ़ते रहे हो या जो भी पढ़ते रहे हो। देखिए खुदा किसी जुबान का मोहताज नहीं है, वो दिल की नीयत को देखता है। अगर तुम्हें मांगना नहीं आता तो देने वाले को देना तो आता है। अगर तुम्हारी नीयत अच्छी थी, साफ थी और अच्छा रिश्ता चाहते थे तो खुदा तुम्हारा वो कौमी तराना भी कबूल कर लेता। पहली दफा जो मैं तुम्हारी भरजाई ने वेखे उन्हें मैं वेखे उन्हें वो गाला कटिया यकीन कर ओदी भी जवानी होती सी केरा की जवानी सी। ये बातें यहां मत करो केरा ए ए दे रे केरा वाल होने यार ये कोई गुजरा वाला केरे पंजल लग रही है मुझे यार ए ते गल केरा हाथ से पा लेनी मतलब गुत करदी हुंदी सी ना लगता सी केरा मंजे दे उते सपनी पई है ओए ओए बड़ी खतरनाक खूबसूरती थी भाई ना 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 केरा गुत इंज करके पई होनी ना लगना के सांप है एक दफा सच्ची मुची दी मंजी ते सांप पया इन्हें भाभी के बाल समझ के ना जब्बी बाले उन्हें शूकर मारी ये कहता हूँ उदन के अब्बा जी सराने पीन रख के सौंदे अल्लाह जानता है ऐ केरा आखो दी बदाम वाली आज ही अपनी बीवी को बहुत मिस कर रहे कर लो यार उसकी बदाम नहीं होता बदाम बड़ा बदाम ऐ आखो नहीं अल्लाह मेरा जानता है जिसलिए उन्हें कजल पाना ना मैं नहीं बेंदा हूं थी गौर ना मैं कह किधरे मेरी नजर ना किधर लग थी बस तो बहुत बढ़िया वीडियो सी फुल ऑफ एंटरटेनमेंट वीडियो आ थोड़ी जी वड्डी तकरीबन 20-22 मिनट दी वीडियो आ असी 10-10 मिनट दी जड़ियां दो वीडियो बनावांगे इदियां ते दूसरी वीडियो नाल जड़ी आ अपलोड कर दांगे इस वीडियो तो बाद वीडियो बारे गल करांगे अगली वीडियो दे विच मतलब जब तुसीं हसदे पई वा पूरी डर के कहिंदी की होया ता झटके लगन बड़ी हैरान सी तो गल करांगे वीडियो दी सारी वीडियो दी अगली वीडियो दे विच ते तद तक लई जुड़े रहो साडे नाल मिलदे हां अगली वीडियो दे विच तद तक लई सत श्री अकाल।